दोस्तों लोकरण ते स्वागत। मैं गुरजिंदर सिंह भंगू ते मेरे नाल डॉक्टर हरविंदर सिंह पट्टी हर वार दी तरह मौजूद ने। डॉक्टर साहब बहुत बहुत स्वागत सत श्री अकाल जी। भंगू साहब श्रोतियां नूं भी प्यार भरी सत श्री अकाल जी। दोस्तों अज असीं डॉक्टर साहब दे नाल पंजाब दे हालातां ते चर्चा करांगे। देखो पिछले कई महीनों तो जिहड़े पंजाब दे हालात ने पोलिटिकल तौर पर भी धार्मिक तौर पर भी समाजिक तौर पर भी आह बड़े इन्हां च बदलाव आया होया कितें ना कितें। लोगों को भी लगता है कि जिहड़े पंजाब दे हालात ने किते 84 दा जिहड़ा माहौल सी उस माहौल दे नाल जोड़ के देखते हैं कि एक खदशा भी जाहिर करते हैं कि उदां दा कुछ ना वापरे जिवें पंजाब दे विच आपां देखिए कि पिछले कई दिनों दे विच वड्डे वड्डे कतल होए ने। एक कतल सिंघू बार्डर में होया सी जदों खेती अंदोलन चलता सी, लखवीर सिंह नाम एक एक व्यक्ति सी। उस तो बाद जिवें सिखां दा एक अपना एपीसोड हो गया, श्रोमणी अकाली दल दा ग्राफ थले जाना हो गया, वो दुफाड़ होना, दूजे पासे वो कहना कि BJP सब कुछ आ करा रही है, सिखां दे विचों कुछ इदां दी आवाज़ां निकल के आउणियां जो मुड़ के एक सिखां दे लहदे राज दी गल नूं अगे वधाउणा हो गया। जदों इन्हां सारे मामलिआं ते गल्लबात करदे आ उदों लगता कि जो कुछ वापर रहा पंजाब दे विच इह सहज तां नहीं हैगा, क्योंकि जिहड़ियां सहज घटनावां हुंदियां ने इकदम लगता कि एकदम नहीं वापरदियां हुंदियां। जिवें बीते कल एक प्रदीप इंसा जो डेरे नाल संबंधित व्यक्ति सी उहदा कतल हो गया, उस तो पहला सुधीर सूरी का मर्डर हो गया। पंजाब दे विच आम आदमी पार्टी की सरकार है, इन्हां दा भी सवालिया चिन्ह खड़ा हुंदा। कांग्रेस अकाली दल लंबा समा इत्थे राज करके चलेगी, उन्हां दा भी सवालिया चिन्ह खड़ा हुंदा कि जेकर सरकार इन्ने समय तक राज कर गईआं साडे इस पंजाब खिते दे विच तां हुण इह हालात क्यों होए हुए ने कि लोकां दे निघार दा समा आखर क्यों आया हुआ। डॉक्टर साहब नाल इस विषय से गलबात करांगे कि डॉक्टर साहब किवें सारी घटनावां नूं लैंदे ने, सहज सुभा च देखदे ने जां फिर पोलिटिकल सरगर्मियां हैगियां ने कुछ होर कितों प्रीप्लैंड सब कुछ चल रहा। डॉक्टर साहब किन्ना कुछ हो गया पिछले समय दे विच पंजाब दे विच, जिवें बीते कल भी एक घटना वापर गई, उस तो पहला सुधीर सूरी का मर्डर हो गया, तमाम धर्मां दा एक नाल अपनी लहर चल रही है ते समाजिक तौर पर भी लोगों के पिछले खिला आया हुआ। राजनीति वाल जो आप गल नीति करते हैं ना भी वह किमें किमें अपने अपने कामों लगे हुए हैं, जिम्मेवार जड़ियाँ है सी उन्होंने जिम्मेवारियां भुल के वह सिर्फ अपनी पोलिटिकल मोटिव कुर्सी तक वो सीमित हो गए। जेकर थोड़े तो उन्होंने घटनावान समझना हो जो घटनावान वापरी पिछले दिन तुम्हें किमें देखा इन्होंने घटनावान पंकज साहब? देखो जे तो कई लैवल ने समझने के, एक लैवल यह है समझण का कि समाजों के जो तब्दीलियां आदियां ने वो डिस्टर्बिंग तो होंदिया ने थोड़िया बहुत, पर वो कुदरती भी होंदिया ने। हुण जो कुछ हो रहा है थोड़ा जिहा उतों अगे जाके देखण वाली गल है। आम तौर पर शरीर है, समाज है, कोई भी जिहड़ी बणतर है उहदे विच तब्दीली जदों आउंदी है तां इह है कि पुरानियां चीज़ां नूं नवीं चीज़ां बदल रही होंदिया ने। साडी बॉडी 'च भी पुराने सैल ने जिहड़े वो खत्म हो जाते हैं, नवें बन जाते हैं। समाज दे विच भी नागरिक पुराने चले जाते हैं, नवें आ जाते हैं। उन्होंने लीडर ने जोड़े वो भी लीडरशिप भी पुरानी चली जाती है, नवी आ जाती है। जी दुख की गल है सब तो वो है कि जी रिपलेसमेंट हो रही है, रिपलेसमेंट पहलिया के नालों वधिया दी नहीं हो रही। आपां पहलां भी एक अद्धी वारी गल करी सी कि मन लो कि असी सारे समाज पर निगाह मारीए कि पहलां नालों वधिया नागरिक आ रहे होण, पहलां टीचरां नालों वधिया टीचर आ जाण, पहलियां मावां नालों मावां वधिया आ जाण, प्योआं नालों प्यो वधिया आ जाण, डाक्टरां तों डाक्टर, इंजीनियर तों इंजीनियर, लीडरां तों लीडर, तो समाज विकास कर रहा हूँ जी। हूँ समाज विकास नहीं कर रहा, हूँ यह थले नूं जा रहा है, पहला नालों माड़े आ रहे हैं। चाहे तुसीं लोकां दी जजमेंट का लैवल देख लो, सोशल मीडिया तो दिख जाता है, लोकां दे विच एक दूजे प्रति नफरत की भावना, इनटॉलरेंस की भावना बहुत ज़्यादा बधी हुई है। असीं इस धर्म की गल करते हैं, सिख धर्म पंजाबियों के एक हिस्से का बड़ा तकड़ा धर्म है, सानूं बड़ा माण है इहदे उपर। असीं एवें फोका माण कर रहे हैं, पहलां वर्गे सिख हैगे ने हुण, समझण वाली गल असल दे विच इह है। सिर्फ इस खिते दे विच होया, किताब पई है, मैं आर्टिकल भी लिखिया सी कि इस खिते दे विच दुनिया तो वक्री चीज़ यह हुई कि इत्थे गुरुआं ने जिहड़ियां भीड़ां सी, आम तौर पर जिहड़ा एक निजी बंदा एक व्यक्ति है, भीड़ है जिहड़ी उहदे मुकाबले घट अकलमंद हुंदी है। कहा जांदा कि सियाणे लोकां दीआं भीड़ां नहीं हुंदियां, भीड़ां कदे सियाणियां नहीं हुंदियां, आम कहा जांदा है। इत्थे भीड़ां नूं लोक सियाणियां करता सी गुरुआं ने, उहनूं संगत दा नां दित्ता सी। उहदा कारण हुंदा कि जदों चेतन लोक इकट्ठे हुंदे ने ना तां उहदा एनर्जी फील्ड है जिहड़ा उहदा चेतना पद्धर है जे उच्चा होवे तां आम बंदे नालों किते ज़्यादा उह चीज़ पॉजिटिव वध जांदी है, जदों उह तों थल्ले होवे तां किते ज़्यादा नैगेटिविटी वध जांदी है। सिख धर्म नूं भीड़ तंत्र दे धर्म दे विच बदलण दी कोशिश हो रही है,
ਜਿਹੜੀ ਸਿੰਘੂ ਬਾਰਡਰ 'ਤੇ ਹੋਈ ਸੀ ਉਹ ਵੀ ਇਸੇ ਦਾ ਰਿਜ਼ਲਟ ਸੀ। ਜਿੰਨੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਉਹ ਵੀ ਇਹ ਹੋਈਆਂ। ਸਾਡਾ ਰਿਸਪੋਂਸ ਹੈ ਜਿਹੜਾ ਸਿੱਖ ਪੰਥ ਦਾ ਕਹਿ ਲਓ, ਧਰਮ ਦਾ ਕਹਿ ਲਓ, ਸਿੱਖ ਲੋਕਾਂ ਦਾ ਕਹਿ ਲਓ, ਫਿਰਕੇ ਦਾ ਕਹਿ ਲਓ, ਉਹ ਰਿਸਪੋਂਸ ਜਜ਼ਬਾਤੀ ਹੈ, ਉਹ ਰਿਸਪੋਂਸ ਗੁੱਸੇ ਵਾਲਾ ਹੈ, ਉਹ ਗੁਰੂਆਂ ਵਾਲਾ ਨਹੀਂ ਹੈ। ਉਹ ਤੱਤੀ ਤਵੀ 'ਤੇ ਬੈਠ ਕੇ ਤੇਰਾ ਪਾਣਾ ਮਿੱਠਾ ਲਾਗੇ ਵਾਲੀ ਜ਼ਰੂਰਤ ਨਹੀਂ ਹੈ, ਉਹਨਾਂ ਮੋਰਲ ਲੈਵਲ ਨਹੀਂ ਰਿਹਾ। ਹੁਣ ਵੀ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, 10-10 ਧੜੇ ਬਣੇ ਹੁੰਦੇ ਨੇ। ਮਤਲਬ ਜੇ ਇਹ ਦੇਖੋ, ਹਾਕਮ ਦਾ ਕੰਮ ਇਹ ਹੁੰਦਾ ਕਿ ਉਹਨੇ ਕਿਰਦਾਰ ਉੱਚਾ ਕਰਨਾ ਹੁੰਦਾ ਨਾਗਰਿਕਾਂ ਦਾ, ਉਹਦੇ ਨਾਲ ਰਾਜ ਉੱਚਾ ਹੋ ਜਾਂਦਾ। ਜੇ ਛੋਟਾ ਹਾਕਮ ਹੋਊਗਾ, ਕਿਰਦਾਰ ਛੋਟਾ ਕਰ ਦੂਗਾ, ਤਾਂ ਸਮਾਜ ਵੀ ਛੋਟਾ ਹੋ ਜੂ, ਰਾਜ ਵੀ ਛੋਟਾ ਹੋ ਜੂ। ਇਹ ਉਹ ਕੰਮ ਹੋ ਰਿਹਾ ਸਾਡੇ। ਅਸੀਂ ਵਿੱਦਿਆ ਦਾ ਸੱਤਿਆਨਾਸ਼ ਕੀਤਾ, ਵਿਦਿਆਰਥੀ ਫੇਲ ਕੀਤੇ, ਪੰਚਾਇਤਾਂ ਨਕਲ ਮਰਾਉਣ ਜਾਂਦੀਆਂ ਹੁੰਦੀਆਂ ਸੀ ਸਕੂਲਾਂ ਦੇ ਵਿੱਚ, ਫਿਰ ਇਹ ਫੈਸਲਾ ਹੀ ਕਰ ਲਿਆ ਵੀ ਫੇਲ ਹੀ ਨਹੀਂ ਕਰਨਾ। ਹੁਣ ਉਹ ਸਾਰੇ ਬਾਹਰ ਜਾ ਰਹੇ ਨੇ, ਅੱਛਾ ਬਾਹਰ ਇੱਦਾਂ ਜਾ ਰਹੇ ਨੇ ਜਿਵੇਂ ਬਹੁਤ ਵੱਡਾ ਕੋਈ ਸੁਪਨਾ ਹੋਣਾ ਹੁੰਦਾ। ਜਿਹੜਾ ਗੈਂਗਿਜ਼ਮ ਅੱਜ ਇੱਥੇ ਆਇਆ, ਇਹ ਤਾਂ ਉੱਥੇ 10 ਸਾਲ ਪਹਿਲਾਂ ਆਇਆ ਹੋਇਆ ਸੀ, ਉੱਥੋਂ ਹੀ ਇਹ ਵਾਪਸ ਹੋ ਕੇ ਸਾਡੇ ਕੋਲ ਆ ਰਿਹਾ। ਸੋ ਇਸ ਕਰਕੇ ਹਾਲਾਤ ਬੜੀ ਮਾੜੀ ਹੈ। ਔਰ ਜਿਹੜੇ ਜ਼ਿੰਮੇਵਾਰ ਲੋਕ ਬੈਠੇ ਨੇ, ਜਿਵੇਂ ਗੱਡੀ ਤਾਂ ਖਰਾਬ ਹੈ ਹੀ ਹੈ, ਡਰਾਈਵਰ ਵੀ ਬਦਨੀਤ ਨੇ। ਸੋ ਇਸ ਕਰਕੇ ਖਤਰਨਾਕ ਹੈ। ਜਿਵੇਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸ਼ਾਨਾ ਮਾਤਾ ਇਤਿਹਾਸ ਹੈ। ਬੜੀਆਂ ਘਟਨਾਵਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਿਕਲਿਆ। ਜਦੋਂ 75 ਦੇ ਵਿੱਚ ਐਮਰਜੈਂਸੀ ਦਾ ਐਲਾਨ ਹੁੰਦਾ, ਅਤੇ ਐਮਰਜੈਂਸੀ ਦੇ ਖਿਲਾਫ ਵੀ ਸਭ ਤੋਂ ਪਹਿਲਾਂ ਲੜਨ ਵਾਲਾ ਸ਼੍ਰੋਮਣੀ ਅਕਾਲੀ ਦਲ ਸੀ, ਅਤੇ ਸ਼ਾਂਤੀਮਈ ਤਰੀਕੇ ਦੇ ਨਾਲ ਸਭ ਕੁਛ ਚੱਲਦਾ ਸੀ, ਅਤੇ ਸ਼ਾਂਤੀਮਈ ਹੀ ਤਰੀਕੇ ਨਾਲ ਸਿੱਖ ਸੰਘਰਸ਼ ਵੀ ਹੋਏ ਨੇ। ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਇਲਜ਼ਾਮ ਲੱਗਦੇ ਨੇ ਕਿ ਸੂਬੇ ਦੇ ਵਿੱਚ ਜਿਹੜੀ ਗੜਬੜਾਂ ਹੋਈਆਂ ਨੇ, ਵੱਡੇ ਪੱਧਰ ਉੱਤੇ ਹੱਥ ਰਿਹਾ ਇਹਨਾਂ ਦਾ। ਦੂਜੇ ਪਾਸੇ ਕਾਂਗਰਸ ਨੇ ਤਾਂ ਸਿੱਧਮ ਸਿੱਧਾ ਅਟੈਕ ਕੀਤਾ ਸੀ ਦਰਬਾਰ ਸਾਹਿਬ ਦੇ ਉੱਤੇ, ਉਹਨਾਂ 'ਤੇ ਵੀ ਇਲਜ਼ਾਮ ਲੱਗਦਾ। ਅਤੇ ਹੁਣ ਲੋਕਾਂ ਨੂੰ ਆਸ ਉਮੀਦ ਕਿ ਆਮ ਆਦਮੀ ਪਾਰਟੀ ਦਾ ਆਪਾਂ ਜੇਕਰ ਗੱਲ ਕਰ ਲਈਏ ਕਿ ਇਸ ਸਰਕਾਰ ਤੋਂ ਕੀ ਹੈਂਡਲਿੰਗ ਸਭ ਕੁਛ ਹੋ ਪਾ ਰਿਹਾ, ਕਿਉਂਕਿ ਇਹ ਵੀ ਇੱਕ ਗੱਲ ਬੜੀ ਦੇਖਣੇ ਹੋਵੇ ਕਿ ਜਦੋਂ ਸੁਧੀਰ ਸੂਰੀ ਦਾ ਮਰਡਰ ਹੁੰਦਾ ਪੰਜਾਬ ਦੇ ਵਿੱਚ, ਉਸ ਮਰਡਰ ਦੇ ਉੱਤੇ ਪੰਜਾਬ ਦੇ CM ਦੀ ਕੋਈ ਸਟੇਟਮੈਂਟ ਨਹੀਂ ਹੈਗੀ, ਉਹ ਗੁਜਰਾਤ ਸੀ। ਅਤੇ ਜਦੋਂ ਪ੍ਰਦੀਪ ਇੰਸਾ ਦਾ ਕਤਲ ਹੁੰਦਾ, ਉਦੋਂ ਉਹਨਾਂ ਦੀ ਸਟੇਟਮੈਂਟ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖੋ, ਪੰਜਾਬ ਦੀ ਅਸੀਂ ਕਿਸੇ ਨੂੰ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈਗੀ ਇਹਨੂੰ ਭੰਗ ਨਹੀਂ ਕਰਨ ਦੇਵਾਂਗੇ। ਉਸ ਤੋਂ ਬਾਅਦ ਜਿਹੜੀ ਬਿਊਰੋਕਰੇਸੀ ਹੈ ਟੋਪ, ਉਹਦੇ ਨਾਲ ਮੀਟਿੰਗ ਵੀ ਹੁੰਦੀ ਹੈ, ਉਹਨਾਂ ਰਿਪੋਰਟ ਲਈ ਜਾਂਦੀ ਕਿੱਥੇ ਕੀ ਹੋ ਰਿਹਾ। ਅਤੇ ਫਿਰ ਆਮ ਆਦਮੀ ਪਾਰਟੀ ਸਮਝੀਏ ਕਿਵੇਂ ਇਸ ਗੱਲਬਾਤ ਨੂੰ। ਹਾਲਾਂਕਿ ਚਲੋ ਦਰਸ਼ਕ ਸੋਚਣਗੇ ਕਿ ਆਮ ਆਦਮੀ ਪਾਰਟੀ ਦੇ ਮੁੜ ਕੇ ਆ ਜਾਂਦੇ ਨੇ, ਕਿਉਂਕਿ ਸਰਕਾਰ ਉਹਨਾਂ ਦੀ ਹੈ, ਉਹਨਾਂ ਨੇ ਲੀਡ ਕਰਨਾ ਸੀ ਪੰਜਾਬ ਨੂੰ। ਆਪਾਂ ਨੇ ਪਹਿਲਾਂ ਦੀ ਗੱਲ ਕਰ ਲਈ ਕਿ ਕਾਂਗਰਸ ਨੇ ਅਟੈਕ ਹੀ ਕਰਤਾ ਸੀ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਇਲਜ਼ਾਮ ਲੱਗਦੇ ਨੇ, ਭਾਵੇਂ ਇੱਕ ਵਧੀਆ ਇਤਿਹਾਸ ਹੈ ਉਹਨਾਂ ਦਾ। ਹੁਣ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖੀਏ ਇਸ ਕੰਮ ਨੂੰ ਆਪਾਂ? ਪੰਗੂ ਸਾਹਿਬ ਦੇਖੋ, ਪਾਰਟੀਆਂ ਤਾਂ ਇੱਕੋ ਜਿਹੀਆਂ ਹੀ ਨੇ, ਸੱਤਾਧਾਰੀ ਨੇ ਇਹ, ਤੁਸੀਂ ਇਹਨਾਂ ਨੂੰ ਇਹ ਮੰਨ ਕੇ ਚੱਲੋ। ਅਕਾਲੀਆਂ ਨੇ ਜਿਹੜਾ ਸਿੱਖ ਵਿਰਸਾ ਸੀ ਉਹਨੂੰ ਮੰਨ ਕੇ ਸੱਤਾ ਲਈ, ਕਾਂਗਰਸ ਨੇ ਸਿੱਧਾ ਸਿੱਖ ਵਿਰਸਾ ਨਹੀਂ ਲਿਆ ਪਰ ਉਹਨਾਂ 'ਚ ਵੀ ਸਿੱਖ ਸੀਗੇ, ਇਹਨਾਂ ਨੇ ਸਿੱਖੀ ਵਿਰਸਾ ਨਹੀਂ ਲਿਆ, ਇਹਨੇ ਭਗਤ ਸਿੰਘ ਵਾਲਾ ਲੈ ਲਿਆ। ਪੰਜਾਬ ਦਾ ਜਿਹੜਾ ਵਿਰਸਾ ਪੁਰਾਣਾ ਜਿਹਦੇ ਉੱਪਰ ਅਸੀਂ ਮਾਣ ਵੀ ਕਰਦੇ ਹਾਂ, ਉਹ ਹੱਕ ਸੱਚ ਅਤੇ ਇਨਸਾਫ ਦਾ ਵਿਰਸਾ, ਇਹ ਤਿੰਨੇ ਚੀਜ਼ਾਂ ਮਿਸਿੰਗ ਨੇ। ਇਨਸਾਫ ਦਾ ਤਕਾਜ਼ਾ ਇਹ ਹੁੰਦਾ ਕਿ ਜਦੋਂ ਤੁਸੀਂ ਕੁਰਸੀ 'ਤੇ ਬੈਠ ਗਏ, ਤੁਹਾਡਾ ਆਪਣਾ ਪਰਾਇਆ ਕੋਈ ਨਹੀਂ, ਨਾ ਤੁਸੀਂ ਕਿਸੇ ਪਾਰਟੀ ਦੇ ਹੋ, ਨਾ ਤੁਸੀਂ ਕਿਸੇ ਜਾਤ ਦੇ ਹੋ, ਨਾ ਤੁਸੀਂ ਕਿਸੇ ਧਰਮ ਦੇ ਹੋ। ਇਹ ਅਸੀਂ ਬਦਕਿਸਮਤੀ ਨਾਲ ਨਹੀਂ ਕਰ ਰਹੇ। ਮੈਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ, ਤੁਸੀਂ ਆਹ ਘਟਨਾਵਾਂ ਪਿਛਲੇ ਹਫ਼ਤੇ ਦੀਆਂ ਲੈ ਲਓ। ਸੋਰੀ ਹੈ, ਉਹਦਾ ਕਤਲ ਹੋਇਆ, ਅਫਸੋਸ ਦੀ ਗੱਲ ਹੈ, ਇੱਕ ਇਨਸਾਨ ਮਾਰਿਆ ਗਿਆ, ਬੰਦਾ ਮਾਰਿਆ ਗਿਆ, ਹਾਲਾਂਕਿ ਮਾੜੀਆਂ ਗੱਲਾਂ ਕਰਦਾ ਸੀ ਜੋ ਵੀ ਸੀ, ਉਹਨੂੰ ਕਿਸੇ ਨੇ ਨਹੀਂ ਰੋਕਿਆ ਉਸ ਟਾਈਮ ਜਦੋਂ ਬੋਲਦਾ ਸੀ ਇੱਕ ਫਿਰਕੇ ਦੇ ਖਿਲਾਫ਼। ਉਹਦੇ ਕੋਈ ਕੇਸ ਨਹੀਂ ਦਰਜ ਹੋਇਆ, ਉਹਨੂੰ ਫੜਿਆ ਨਹੀਂ ਗਿਆ, ਉਹਨੂੰ ਸਗੋਂ ਸਿਕਿਉਰਿਟੀ ਦਿੱਤੀ ਹੋਈ ਸੀ 15 ਬੰਦਿਆਂ ਦੀ। ਉਹ 15 ਬੰਦੇ ਸਾਡੇ ਪੈਸਿਆਂ ਦੇ ਨਾਲ, ਟੈਕਸਪੇਅਰ ਦੇ ਨਾਲ ਉਹਦੀ ਰਾਖੀ ਕਰ ਰਹੇ ਸੀ। ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਤੁਹਾਡੇ ਹੁੰਦਿਆਂ ਕਿਸ ਤਰ੍ਹਾਂ ਗੋਲੀ ਵੱਜ ਗਈ ਬਾਈ, ਕੌਣ ਜ਼ਿੰਮੇਵਾਰ ਹੈ, ਇਹਦੀ ਜ਼ਿੰਮੇਵਾਰੀ ਫਿਕਸ ਹੋਈ ਕਿਤੇ? ਸੇਮ ਚੀਜ਼ ਕੱਲ੍ਹ ਪਰਸੋਂ ਜਿਹੜੀ ਕੱਲ੍ਹ ਹੋਈ ਹੈ ਪ੍ਰਦੀਪ ਦੇ ਨਾਲ, ਅਸੀਂ ਇਹ ਬਿਆਨ ਦੇ ਰਹੇ ਹਾਂ ਕਿ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਅਮਨ ਕਾਨੂੰਨ ਭੰਗ ਕਰਨ ਦੀ। ਤੁਹਾਨੂੰ ਅਰਜ਼ੀ ਦੇਣ ਆਉਣਗੇ ਅਮਨ ਕਾਨੂੰਨ ਭੰਗ ਕਰਨ ਲਈ ਕਿ ਜੀ ਫਲਾਣੇ ਤਰੀਕ ਨੂੰ ਫਲਾਣੀ ਜਗ੍ਹਾ ਮੈਂ ਅਮਨ ਕਾਨੂੰਨ ਭੰਗ ਕਰਨੇ, ਮੈਨੂੰ ਇਜਾਜ਼ਤ ਦੇ ਦਿਓ, ਇੱਦਾਂ ਹੁੰਦਾ ਹੁੰਦਾ ਕਦੇ? ਸੋ ਇਹ ਬਦਨੀਤੀ ਹੈ, ਇਹ ਇਨਕੰਪੀਟੈਂਸ ਨਹੀਂ ਹੈ ਇਕੱਲੀ। ਅੱਜ ਤੱਕ ਜੇ ਕਿਤੇ ਕੋਈ ਸਰਕਾਰ ਹੁੰਦੀ, ਅੰਗਰੇਜ਼ਾਂ ਦੀ ਵੀ ਹੁੰਦੀ, ਤਾਂ ਸਿਰ ਲੁੜਕ ਜਾਣੇ ਸੀ ਜਿਨ੍ਹਾਂ ਨੂੰ ਦਿੱਤੀਆਂ ਹੋਈਆਂ ਸੀ ਨਾ, ਮਤਲਬ ਡਿਊਟੀਆਂ। ਪਹਿਲਾ ਕੰਮ ਇਹ ਸੀ ਵੀ ਉਹਨਾਂ ਨੇ ਡਿਊਟੀ ਕਿਉਂ ਨਹੀਂ ਨਿਭਾਈ, ਇੰਨੇ ਪੈਸੇ ਉਹ ਲੈ ਰਹੇ ਸੀ, ਸਾਰਾ ਕੁਛ, ਕਿਸ ਤਰ੍ਹਾਂ ਬੰਦਾ ਗੋਲੀ ਮਾਰ ਗਿਆ ਉਹਦੇ ਖੜ੍ਹੇ ਖੜ੍ਹੇ ਜੀ, ਇਹ ਨਹੀਂ ਹੋਇਆ ਔਰ ਹੋ ਵੀ ਨਹੀਂ ਰਿਹਾ। ਸੋ ਹੋਣਾ ਕੀ ਹੈ, ਮਤਲਬ ਮੈਂ ਤੁਹਾਨੂੰ ਦੱਸਦਾ ਗੱਲ ਕਿ ਇਹਨਾਂ ਦੇ ਹੱਥ ਵੱਸ ਵੀ ਨਹੀਂ, ਇਹਦੀ ਨੀਅਤ ਵੀ ਨਹੀਂ ਹੈ, ਇਹਦੇ ਉੱਪਰ ਪੜ ਰਹੀ ਹੈ ਇੱਕ ਚੀਜ਼।
ਮਤਲਬ ਬਾਹਰੋਂ ਜਿਹੜੇ ਸਾਡੇ ਗੈਂਗਸਟਰ ਨੇ ਉਹ ਬਿਆਨ ਦੇ ਰਹੇ ਨੇ ਕਿ ਅਸੀਂ ਬੇਅਦਬੀ ਦਾ ਅਸੀਂ ਇਨਸਾਫ ਦੇ ਰਹੇ ਹਾਂ। ਤੁਸੀਂ ਸਰਕਾਰ ਦਾ ਲੈਵਲ ਦੇਖੋ ਤੁਸੀਂ ਕੀ ਹੈ ਸਾਡੀ ਦਾ, ਉਹ ਕਹਿੰਦੇ ਜਿਹੜਾ ਵੀ ਕਿਸੇ ਧਰਮ ਨਾਲ ਕੋਈ ਕੁਛ ਕਰੂਗਾ ਅਸੀਂ ਉਹਦੇ ਨਾਲ ਇੱਦਾਂ ਹੀ ਕਰਾਂਗੇ, ਉਹ ਧਰਮ ਦੇ ਮਤਲਬ ਕਮਾਲ ਦੇਖੋ ਤੁਸੀਂ ਹੋ ਕੀ ਰਿਹਾ। ਸੋ ਇਹ ਸਰਕਾਰ ਸਰਕੋਰ ਦਾ ਤਾਂ ਐਵੇਂ ਫਸਾਡ ਬਣਾਇਆ ਹੋਇਆ, ਆਪਣੀਆਂ ਇਹਨੇ ਸਿਕਿਉਰਟੀਆਂ ਲਈਆਂ ਹੋਈਆਂ ਨੇ, ਆਮ ਬੰਦੇ ਨੂੰ ਛੱਡ ਛੁੱਟ ਦਿੱਤਾ। ਆਮ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਆਪਣਾ ਭਾਈਚਾਰਾ ਤਕੜਾ ਕਰਨ, ਉਹ ਛੱਡ ਦੇਣੇ ਗੱਲ ਨੂੰ। ਪਿੰਡ ਲੈਵਲ 'ਤੇ ਜਦੋਂ ਕਾਲੇ ਕੱਛਿਆਂ ਵਾਲੇ ਆਉਂਦੇ ਸੀ ਤਾਂ ਪਿੰਡ ਕਮੇਟੀਆਂ ਬਣ ਜਾਂਦੀਆਂ ਸੀ, ਉਹ ਪਹਿਰੇ ਲਾ ਲੈਂਦੇ ਸੀ। ਇਹ ਗਲੀਆਂ ਮੁਹੱਲਿਆਂ 'ਚ ਜੇ ਕ੍ਰਾਈਮ ਰੋਕਣਾ ਹੈ ਲੋਕਾਂ ਨੂੰ ਆਪਸੀ ਏਕਾ ਕਰਨਾ ਪਊਗਾ, ਚੇਤਨ ਹੋਣਾ ਪਊਗਾ, ਔਰ ਇੱਕ ਦੂਏ ਦੀ ਜਿਹੜੀਆਂ ਟੰਗਾਂ ਖਿੱਚਦੇ ਨੇ ਦਾੜੀਆਂ ਪੱਟਦੇ ਨੇ ਉਹ ਛੱਡਣੀਆਂ ਪੈਣਗੀਆਂ, ਕਿਉਂਕਿ ਸਾਡੇ ਲੋਕਾਂ ਦਾ ਵੀ ਚੇਤਨਾ ਦਾ ਲੈਵਲ ਬਹੁਤ ਉੱਚਾ ਨਹੀਂ ਹੈ। ਵੋਟਾਂ ਲਈ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਲੋਕ ਮਹਾਨ ਹੁੰਦੇ ਨੇ ਜੀ, ਗ੍ਰੇਟ, ਸਾਡਾ ਵਿਰਸਾ ਫਲਾਣਾ, ਸਾਡੇ ਵਿਰਸੇ ਦੇ ਬਾਵਜੂਦ ਹੀ ਪਾਰਟੀਸ਼ਨ ਹੋਈ ਹੈ। ਕਿੱਥੇ ਚਲਿਆ ਗਿਆ ਸੀ ਉਸ ਟਾਈਮ ਉਹ ਵਿਰਸਾ? ਸਾਡੇ ਵਿਰਸੇ ਦੇ ਬਾਵਜੂਦ ਹੀ ਤੁਸੀਂ ਫੇਸਬੁੱਕ ਚੱਕ ਕੇ ਦੇਖੋ ਨਾ ਜਿਹੋ ਜਿਹੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ ਇੱਕ ਦੂਜੇ ਨੂੰ, ਬਿਲਕੁਲ ਧਰਮਾਂ ਦੇ ਨਾਂ 'ਤੇ ਵੀ, ਬੰਦਿਆਂ ਦੇ ਨਾਂ 'ਤੇ ਵੀ, ਜੋ ਥ੍ਰੈਟ ਕੀਤੇ ਜਾ ਰਹੇ ਨੇ ਅੱਜ ਦੀ ਰੇਟ ਦੇ ਵਿੱਚ। ਮਤਲਬ ਜਿਹੜੇ ਧਾਰਮਿਕ ਆਗੂ ਆਪਣੇ ਆਪ ਨੂੰ ਕਲੇਮ ਕਰ ਰਹੇ ਨੇ ਉਹ ਤਾਂ ਜਮਦੂਤ ਬਣੇ ਫਿਰਦੇ ਨੇ। ਗੁਰੂ ਨਾਨਕ ਨੇ ਜਦੋਂ ਲਿਖਿਆ ਸੀ ਨਾ ਕਿ ਰਾਜੇ ਸ਼ੀਂ ਮੁਕੱਦਮ ਕੁੱਤੇ ਜਾਏ ਜਗਾਵਣ ਆਪੋਂ ਸੁੱਤੇ, ਇਹ ਸੁੱਤੇ ਪਏ ਨੇ ਸਾਰੇ, ਕੋਈ ਧਰਮ ਧੁਰਮ ਨਾਲ ਕਿਸੇ ਦਾ ਕੋਈ ਸੰਬੰਧ ਨਹੀਂ। ਆ ਸੂਰੀ ਸਾਰੀ ਜਿੰਨੇ ਵੀ ਹਨ ਜੋ ਸਿੱਖਾਂ ਦੇ ਖਿਲਾਫ਼ ਬਕਵਾਸ ਕਰਦੇ ਨੇ, ਉਹ ਜੋ ਸਿੱਖਾਂ ਦੇ ਕੁਛ ਲੀਡਰ ਉਹਨਾਂ ਦੇ ਖਿਲਾਫ਼ ਬਕਵਾਸ ਕਰਦੇ ਨੇ, ਇਹ ਬਿਲਕੁਲ ਸਰਕਾਰ ਦੇ ਬੇਸਿਕਲੀ ਪਾਲੇ ਹੋਏ ਲੋਕ ਨੇ। ਸਰਕਾਰ ਦੀ ਸ਼ੈ ਦੇ ਉੱਪਰ, ਸਰਕਾਰ ਦੀ ਇਨਫੋਰਮੇਸ਼ਨ ਦੇ ਉੱਪਰ ਚੱਲਦੇ ਨੇ, ਪਰ ਲੋਕਾਂ ਨੂੰ ਉਹ ਸਿਰਫ ਲੋਕਾਂ ਦੇ ਅੰਦਰ ਜਿਹੜਾ ਭੀੜਤੰਤਰ ਦੀ ਭਾਵਨਾ ਹੈ, ਨਫ਼ਰਤ ਦੀ ਭਾਵਨਾ, ਇੰਟੋਲਰੈਂਸ ਦੀ ਹੈ, ਉਹਨੂੰ ਤਕੜੇ ਕਰਨ ਲਈ ਉਹ ਚੋਕਾ ਪਾਉਣ ਲਈ ਰੱਖੇ ਹੋਏ ਨੇ। ਪਰ ਤੁਹਾਡੇ ਸਾਹਮਣੇ ਸਾਰਾ ਕੁਛ ਤੁਸੀਂ ਦੇਖੋਗੇ, ਕੋਈ ਸਿਆਣੀ ਗੱਲ ਕਰੇ ਮੀਡੀਆ 'ਚ ਆਉਂਦੀ ਹੈ, ਕਦੇ ਕੋਈ ਨਫ਼ਰਤ ਵਾਲੀ ਗੱਲ ਕਰੇ ਤਾਂ ਮਤਲਬ ਤੁਹਾਨੂੰ ਇੱਥੋਂ ਹੀ ਦਿਖ ਜਾਂਦਾ ਕਿ ਜਿਹੜਾ ਮੀਡੀਆ, ਸਰਕਾਰੀ ਮੀਡੀਆ ਹੈ ਜਾਂ ਜਿਹੜਾ ਵੱਡੇ ਕਾਰਪੋਰੇਟ ਹਾਊਸ ਦਾ ਮੀਡੀਆ ਹੈ, ਉਹ ਕਿਹਨੂੰ ਪਾਲ ਰਿਹਾ ਹੈ ਤੁਹਾਨੂੰ 2 ਮਿੰਟਾਂ ਦੇ ਵਿੱਚ ਨਜ਼ਰ ਆ ਜਾਂਦੀ ਹੈ, ਜੇ ਮਾੜਾ ਜਿਹਾ ਵੀ ਬੰਦਾ ਸਿਆਣਾ ਹੋਵੇ। ਔਰ ਇਵੇਂ ਹੀ ਸਰਕਾਰ ਤੁਹਾਨੂੰ ਦਿਖ ਜਾਂਦੀ ਹੈ, ਪੁਲਿਸ ਹੈ ਜਿਹੜੀ ਜੇ ਕਿਸੇ ਨੂੰ ਕੁੱਟਣਾ ਮਾਰਨਾ ਹੋਵੇ 2 ਮਿੰਟ ਲਾਉਂਦੇ ਨੇ ਚੱਕਣ ਨੂੰ, ਬੜੀ ਐਫੀਕੇਸੀ ਹੁੰਦੀ ਹੈ ਉੱਥੇ। ਇੱਥੇ ਕੀ ਹੁੰਦਾ ਜੀ, ਕਿਸੇ ਦਾ ਟਵਿੱਟਰ ਬੰਦ ਕਰਤਾ, ਕਿਸੇ ਨੂੰ ਮਾੜਾ ਮੋਟਾ ਰੋਕ ਲਿਆ ਕਿਤੇ, ਕੋਈ ਜਾ ਕੇ ਉੱਥੇ ਜੰਮੂ ਦੇ ਬਾਰਡਰ 'ਤੇ, ਮਤਲਬ ਤੁਸੀਂ ਦੇਖੋ ਹੋ ਕੀ ਰਿਹਾ ਸਾਡੇ ਸਾਹਮਣੇ। ਇਹ ਬਿਲਕੁਲ ਨਟੰਕੀ ਹੈ, ਅਰੇ ਸਰਕਾਰੀ ਲੈਵਲ ਦੇ ਉੱਪਰ ਨਟੰਕੀ ਹੈ। ਸਾਡੇ ਸਾਹਮਣੇ ਤੁਸੀਂ ਹਿੰਦੁਸਤਾਨ ਦੀ ਹਿਸਟਰੀ ਚੱਕ ਕੇ ਦੇਖ ਲਓ, ਗੋਰਖਾ ਲੈਂਡ ਦੀ ਡਿਮਾਂਡ ਉੱਠੀ ਸੀ, ਕਿੱਥੇ ਉਹ ਸੁਭਾਸ਼ ਕੀ ਸਿੰਘ? ਅਸਾਮ ਦੇ ਵਿੱਚ ਡਿਮਾਂਡ ਉੱਠੀ ਸੀ, ਆਸੂ ਐਡੀ ਵੱਡੀ ਯੂਨੀਅਨ ਸੀ, ਕਿੱਥੇ ਵੜ ਗਈ ਉਹ? ਮਿਜ਼ੋਰਮ 'ਚ ਲਾਲ ਡੈਂਗਾ ਸੀ, ਤੁਸੀਂ ਐਨ ਕੇ ਧਰ ਦੀ ਕਿਤਾਬ ਪੜ੍ਹਿਓ, ਤੁਹਾਨੂੰ ਸਾਰਾ ਸਮਝ ਆ ਜਾਊ ਕਿ ਏਜੰਸੀਆਂ ਕਰਦੀਆਂ ਕਿਵੇਂ ਨੇ ਜੀ। ਉਹ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ, ਸਾਨੂੰ ਐਂ ਲੱਗਦਾ ਵੀ ਏਜੰਸੀਆਂ ਸ਼ਾਇਦ ਉਹਨਾਂ ਨੂੰ ਭਰਤੀ ਕਰਕੇ ਟਿਊਸ਼ਨ ਪੜ੍ਹਾ ਕੇ, ਇੱਦਾਂ ਨਹੀਂ ਹੁੰਦਾ। ਮਤਲਬ ਉਹਨੇ ਉਸ ਕਿਤਾਬ ਦੇ ਵਿੱਚ ਲਿਖਿਆ ਕਿ ਗੋਲਡਨ ਟੈਂਪਲ ਦੇ ਵਿੱਚ ਹਥਿਆਰ ਕਿਵੇਂ ਲੈ ਕੇ ਗਏ ਸੀ, ਸਰਕਾਰੀ ਹਥਿਆਰ ਗਏ ਸੀ ਉੱਥੇ, ਔਰ ਹਰ ਜਗ੍ਹਾ ਉਹਨੇ ਨਕਸਲਾਈਟ ਮੂਵਮੈਂਟ ਬਾਰੇ ਵੀ ਲਿਖਿਆ ਕਿ ਚਾਰੂ ਮਜੂਮਦਾਰ ਕਿਵੇਂ ਉਹਦੇ ਘਰ ਰਿਹਾ ਅਤੇ ਉਹਨੇ ਛੱਡ ਕੇ ਆਇਆ ਉਹਨੂੰ। ਮਤਲਬ ਸਾਰੀਆਂ ਲਹਿਰਾਂ ਦੇ ਵਿੱਚ ਉਹਨਾਂ ਨੇ ਬੰਦੇ ਵਾੜੇ ਹੁੰਦੇ ਨੇ, ਓਪਨ ਸੀਕ੍ਰੇਟ 'ਚ। ਹਾਂ, ਓਪਨ ਸੀਕ੍ਰੇਟ 'ਚ ਉਹ ਕੀ ਕਰਦੇ ਨੇ ਕਿ ਜਿਹੜੇ ਲੀਡਰ ਇਹਨਾਂ ਲਹਿਰਾਂ ਦੇ ਹੁੰਦੇ ਨੇ ਉਹਦੀਆਂ ਕਮਜ਼ੋਰੀਆਂ ਫੜ ਲੈਂਦੇ ਨੇ, ਉਸ ਕਮਜ਼ੋਰੀ ਨੂੰ ਉਹ ਵਰਤਦੇ ਨੇ। ਔਰ ਐਸਾ ਬੰਦਾ ਤਾਂ ਕੋਈ ਦੁਨੀਆ 'ਚ ਹੁੰਦਾ ਨਹੀਂ ਜਿਹਦੀ ਕੋਈ ਕਮਜ਼ੋਰੀ ਨਹੀਂ ਹੈ, ਐਸੀ ਕਮਿਊਨਿਟੀ ਵੀ ਕੋਈ ਨਹੀਂ ਜਿਹਦੀ ਕਮਜ਼ੋਰੀ ਨਹੀਂ ਕੋਈ। ਸਾਡੀ ਕਮਜ਼ੋਰੀ ਉਹਨਾਂ ਨੇ ਫੜ ਲਈ ਕਿ ਅਸੀਂ ਭਾਵਕ ਲੋਕ ਹਾਂ, ਜਜ਼ਬਾਤੀ ਲੋਕ ਹਾਂ, ਛੋਟੀ ਜਿਹੀ ਗੱਲ 'ਤੇ ਅਸੀਂ ਭੜਕ ਕੇ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦੇ ਹਾਂ, ਔਰ ਇਸ ਗੱਲ ਨੂੰ ਉਹ ਸਰਕਾਰ ਵਰਤ ਰਹੀ ਹੈ, ਸਾਡੇ ਸਾਹਮਣੇ ਹੋ ਰਿਹਾ ਹੈ ਸਾਰਾ ਕੁਛ। ਅੱਛਾ, ਜਿਹੜੇ ਸਾਡੇ ਪੰਜਾਬੀ ਹਿੰਦੂ ਨੇ ਭਰਾ, ਉਹ ਵੀ ਇਹ 'ਚ ਫਸੇ ਹੋਏ ਨੇ। ਉਹਨਾਂ ਨੂੰ ਇੱਕ ਪਾਸੇ ਤਾਂ ਇਹ ਲੱਗਦਾ ਪੰਜਾਬੀ ਸੂਬੇ ਦੇ ਟਾਈਮ, ਮੈਂ ਉਹ ਕਿਤਾਬ ਪੜ੍ਹ ਰਿਹਾ ਸੀ ਹੁਣ, ਪੰਜਾਬੀ ਸੂਬੇ ਦੇ ਟਾਈਮ ਆਹੀ ਕੁਛ ਹੋਇਆ ਸੀ, ਹਿੰਦੀ ਦੇ ਨਾਂ ਹੇਠ ਪੂਰੀ ਦੀ ਪੂਰੀ ਲਹਿਰ ਚੱਲੀ ਸੀ ਇੱਕ। ਔਰ ਉੱਥੇ ਜਲੰਧਰ ਦੇ ਵਿੱਚ ਪਹਿਲੀ ਘਟਨਾ ਹੋਈ, ਜਲੰਧਰ 'ਚ ਗੁਰਦੁਆਰੇ ਦੇ ਇੱਟਾਂ ਮਾਰੀਆਂ ਜਦੋਂ ਉੱਥੋਂ ਜਲੂਸ ਲੰਘ ਰਿਹਾ ਸੀ। ਮਤਲਬ ਜੇ ਤੁਸੀਂ ਉਸ ਟਾਈਮ ਦੀਆਂ ਰਿਪੋਰਟਾਂ ਪੜ੍ਹੋ, ਕੋਈ ਫਰਕ ਨਹੀਂ ਲੱਗਦਾ। ਅਸੀਂ ਕੋਈ ਸਬਕ ਨਹੀਂ ਸਿੱਖਿਆ ਪਾਰਟੀਸ਼ਨ ਤੋਂ, ਕੋਈ ਸਬਕ ਨਹੀਂ ਅਸੀਂ ਸਿੱਖਿਆ ਆਪਰੇਸ਼ਨ ਬਲੂ ਸਟਾਰ ਤੋਂ, ਕੋਈ ਸਬਕ ਨਹੀਂ ਸਿੱਖਿਆ ਅਸੀਂ 1984 ਦੇ ਦੰਗਿਆਂ ਜਾਂ ਦੰਗੇ ਤਾਂ ਨਹੀਂ, ਉਹ ਨਸਲਘਾਤ ਸੀ ਬੇਸਿਕਲੀ ਤਾਂ ਉਹ। ਬਿਲਕੁਲ, ਪਰ ਸਟੇਟ ਹੈ ਜਿਹੜੀ ਉਹਨੂੰ ਬੜੀ ਸਿਸਟਮੈਟਿਕਲੀ ਯੂਜ਼ ਕਰ ਰਹੀ ਉਹ ਚੀਜ਼ ਨੂੰ। ਆਹ ਕੁਛ ਵੀ ਹੁੰਦਾ ਜਦੋਂ ਆਪਾਂ ਉਹਨਾਂ ਚੀਜ਼ਾਂ ਨੂੰ ਫਿਰ ਸਕਸੈਸ ਵੀ ਗਣਦੇ ਹਾਂ, ਜਿਵੇਂ ਪਿੱਛੇ ਜੀ ਕੁਛ ਬਿਆਨ ਆਇਆ ਸੀ ਵੀ 84 ਨੂੰ ਉਸ ਇਨਸਾਨ ਨੇ ਬੜਾ ਚੰਗੇ ਦੱਸਿਆ ਸੀ ਵੀ ਜਦੋਂ ਇਹ ਸਭ ਕੁਛ ਹੋਊਗਾ ਉਦੋਂ ਹੀ ਮਤਲਬ ਉਹਦੇ 'ਚ ਉਹ ਲੀਡਰਸ਼ਿਪ ਪੈਦਾ ਹੋਊਗੀ। ਮੰਨ ਲਓ ਜੇਕਰ ਸਿੱਖ ਦੰਗੇ ਹੋ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਵੀ ਉਹ ਚੰਗਾ ਹੋਇਆ ਸਭ ਕੁਛ, ਕਿਉਂਕਿ ਉਹਦੇ 'ਚੋਂ ਹੀ ਕੁਛ ਨਿਕਲੂਗਾ। ਮਤਲਬ ਜਦੋਂ ਅਸੀਂ ਫਿਰ ਇੰਜੋਏ ਕਰਦੇ ਹਾਂ ਉਸ ਚੀਜ਼ ਨੂੰ, ਅਸੀਂ ਸਕਸੈਸਫੁਲੀ ਲੈ ਕੇ ਚੱਲਦੇ ਹਾਂ, ਭਾਵੇਂ 74 ਹੋਵੇ ਜਾਂ ਫਿਰ 84 ਹੋਵੇ, ਤਾਂ ਫਿਰ ਉਹ ਸਿੱਖਾਂਗੇ ਕਿਵੇਂ? ਗੱਲ ਤਾਂ ਇਹ ਹੈ, ਦੇਖੋ ਗੁਰਬਾਣੀ 'ਚ ਲਿਖਿਆ ਹੈ ਕਿ ਮੰਦੇ ਕਮੀ ਨਾਨਕਾ ਜਦ ਕਦ ਮੰਦਾ ਹੋਏ।
ਬੁਰਿਆਈ ਚੋਂ ਕਦੇ ਚੰਗਿਆਈ ਨਹੀਂ ਨਿਕਲਦੀ ਹੁੰਦੀ, ਇਹ ਭੁਲੇਖ ਹੈ। ਅਸੀਂ ਟੈਂਪਰੇਰੀ ਕਹੀਏ ਵੀ ਮੈਂ ਹੁਣ ਬਦ ਬਣ ਜਾਂਦਾ, ਬਦੀ ਕਰ ਲੈਂਦਾ ਅਤੇ ਫਿਰ 'ਚੋਂ ਨੇਕੀ ਨਿਕਲਿਆ ਹੋਊਗੀ, ਇਹ ਬਹੁਤ ਬੜਾ ਭੁਲੇਖ ਹੈ, ਕਦੇ ਨਹੀਂ ਹੋਇਆ। ਐਵੇਂ ਮੁਗਲ ਕਰਕਰ ਚਲੇ ਗਏ, ਇਸਲਾਮ ਜੇ ਫੈਲਾਇਆ ਇਸ ਖਿੱਤੇ ਦੇ ਵਿੱਚ, ਸੂਫੀਆਂ ਨੇ ਫੈਲਾਇਆ, ਉਹ ਸ਼ੇਖ ਫਰੀਦ ਹੋਰਾਂ ਨੇ, ਉਹ ਜ਼ਾਲਮਾਂ ਕਰਕੇ ਨਹੀਂ ਫੈਲਿਆ ਕਦੇ। ਜ਼ੁਲਮ ਦੇ ਨਾਲ ਕੋਈ ਵੀ ਧਰਮ ਨਹੀਂ ਫੈਲਿਆ ਕਦੇ। ਕ੍ਰਿਸਚੈਨਿਟੀ ਵੀ ਜੇ ਫੈਲਾਈ, ਉਹਦੇ ਸੰਤਾਂ ਨੇ ਫੈਲਾਈ। ਸਾਡੇ ਵੀ ਅਸੀਂ ਕਹੀਏ ਵੀ ਤਲਵਾਰ ਨਾਲ ਅਸੀਂ ਸਿੱਖੀ ਫੈਲਾ ਲਾਂਗੇ, ਸਿੱਖੀ ਸੇਵਾ ਨਾਲ ਫੈਲੀ ਹੈ। ਪਰ ਇੱਕ ਗੱਲ ਆ ਵੀ ਨਾਲ ਕਰਦੇ ਨੇ ਕਿ ਜੇਕਰ ਧਰਮ ਬਚਾਉਣਾ ਤਾਂ ਰਾਜ ਨਾਲ ਜ਼ਰੂਰੀ ਹੁੰਦਾ, ਸਾਰੇ ਧਰਮ ਵਾਲੇ ਕਹਿੰਦੇ ਨੇ ਕਿ ਜੇਕਰ ਧਰਮ ਬਚਾਉਣਾ ਤਾਂ ਰਾਜ ਨਾਲ ਜ਼ਰੂਰੀ ਹੈ, ਰਾਜ ਕਿਵੇਂ ਮਿਲਦਾ ਡਾਕਟਰ ਸਾਹਿਬ ਆਪਾਂ ਨੂੰ ਪਤਾ ਹੀ ਹੈ, ਰਾਜ ਕਿਸ ਚੀਜ਼ ਦੇ ਪਰ ਪਤਾ। ਦੇਖੋ ਜਿਹੜੇ ਦੋ ਲਾਈਨਾਂ ਨੇ ਨਾ ਕਿ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ ਜੀ, ਤੁਸੀਂ ਮੈਨੂੰ ਲੱਭ ਕੇ ਦਿਖਾਓ ਵੀ ਕਿਹੜੇ ਗ੍ਰੰਥ 'ਚ ਲਿਖੇ ਹੋਏ ਨੇ। ਇੱਥੇ ਇੱਕ ਵਾਰ PAU 'ਚ ਵੀ ਡਿਬੇਟ ਚੱਲੀ, ਬੜੇ ਲੋਕਾਂ ਨਾਲ ਮੇਰੀ ਵੀ ਡਿਸਕਸ਼ਨ ਹੋਈ, ਇਹ ਕਿਸ ਗ੍ਰੰਥ 'ਚ ਲਿਖਿਆ ਹੋਇਆ, ਕਿਹੜੇ ਗੁਰੂ ਦੇ ਵਾਕ ਨੇ ਇਹ, ਇਹ ਦੇਖਿਓ ਤੁਸੀਂ ਕਿਤੇ ਜੀ। ਇਹ ਸਭ ਬਾਅਦ ਦੀਆਂ ਗੱਲਾਂ ਨੇ, ਬਾਅਦ ਦੇ ਵਿੱਚ ਅਸੀਂ ਜਦੋਂ ਇਹ ਘੜੀਆਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਨੇ ਜਿਨ੍ਹਾਂ ਦਾ ਸਿੱਖ ਫਲਸਫੇ ਦੇ ਨਾਲ, ਸਿੱਖ ਵਿਚਾਰ ਦੇ ਨਾਲ ਕੋਈ ਉਹ ਨਹੀਂ ਹੈ। ਗੁਰੂ ਨਾਨਕ ਦੀ ਸਾਰੀ ਬਾਣੀ ਦੇ ਵਿੱਚ ਰਾਜ ਦਾ ਮਸਲਾ ਨਹੀਂ ਹੈ, ਰਾਜ ਦਾ ਮਸਲਾ ਆਉਂਦਾ ਅਸਲ ਦੇ ਵਿੱਚ ਮੀਰੀ ਪੀਰੀ ਤੋਂ ਬਾਅਦ, ਜਦੋਂ ਰਾਜ ਹਮਲੇ ਕਰਨ ਲੱਗ ਗਿਆ, ਉਦੋਂ ਸਿੱਖਾਂ ਨੇ ਕਿਹਾ ਵੀ ਅਸੀਂ ਇਨਸਾਫ ਦੇ ਲਈ ਤਲਵਾਰ ਵੀ ਚੱਕਾਂਗੇ। ਔਰ ਉਹ ਫਾਈਨਲ, ਉਹਦਾ ਜਿਹੜਾ ਅਲਟੀਮੇਟ ਸ਼ਿਖਰ ਸੀ, ਉਹ ਖਾਲਸੇ ਦੀ ਸਾਜਨਾ ਨਾਲ ਸੀ, ਜਿਹੜੀ ਗੁਰੂ ਗੋਬਿੰਦ ਸਿੰਘ ਨੇ ਕਰੀ ਕਿ ਮੈਂ ਐਸੇ ਬੰਦੇ ਮੁਕਤ, ਐਸੇ ਸਾਜ ਦੂੰਗਾ ਜਿਨ੍ਹਾਂ ਦੇ ਉੱਪਰ ਹੋਰ ਕੋਈ ਰਾਜ ਨਹੀਂ ਕਰ ਸਕੇਗਾ, ਸਿਰਫ ਪਿਓਰ ਰਾਜ ਹੋਊਗਾ, ਸਪਿਰਚੁਅਲ ਰਾਜ ਹੋਊਗਾ, ਉਹ ਜਿੱਥੇ ਵੀ ਉਹ ਪਿਓਰਿਟੀ ਹੋਊਗੀ ਉੱਥੇ ਉਹ ਰਾਜ ਹੋਊਗਾ, ਔਰ ਸਾਰੀ ਦੁਨੀਆ 'ਚ ਹੋਊਗਾ, ਸਾਰੀ ਮਨੁੱਖਤਾ 'ਤੇ ਹੋਊਗਾ, ਇਹ ਨਹੀਂ ਹੈ ਕਿ ਉਹ ਪੰਜਾਬ 'ਚ ਹੋਊਗਾ। ਸ਼੍ਰੋਮਣੀ ਕਮੇਟੀ ਦੀ ਚੋਣਾਂ ਤੱਕ ਅਸੀਂ, ਹਾਂ ਇਹ ਨਹੀਂ ਹੈ ਉਹਦਾ ਮਸਲਾ, ਉਹ ਖਾਲਸੇ ਦਾ ਰਾਜ ਹੈ, ਖਾਲਸੇ ਦਾ ਮਤਲਬ ਪਿਓਰ ਬੰਦੇ ਦਾ ਰਾਜ ਹੈ, ਪਿਓਰ ਦਾ ਮਤਲਬ ਸਪਿਰਚੁਅਲੀ ਪਿਓਰ ਹੈ ਜਿਹੜਾ, ਇਹ ਨਹੀਂ ਕਿ ਜਿਹੜਾ ਨਹਾਉਂਦਾ ਜ਼ਿਆਦਾ ਹੈ, ਇੱਦਾਂ ਨਹੀਂ ਹੈ ਕਿ ਜਿਹੜੇ ਜ਼ਿਆਦਾ ਸੋਹਣੇ ਕੱਪੜੇ ਧੋਤੇ ਹੋਏ ਪਾ ਲੈਂਦੇ, ਇੱਦਾਂ ਨਹੀਂ ਹੈ ਉਹ। ਇਹ ਡਿਬੇਟ ਬਹੁਤ ਵਾਰ ਚੱਲੀ ਹੈ, ਔਰ ਇਹ ਤੁਸੀਂ ਜੇ ਸ਼ਬਦ ਦੇ ਵਿੱਚ ਵੀ ਜਾਓਗੇ, ਖਾਲਸਾ ਸ਼ਬਦ ਵੀ ਜਿਹੜਾ ਆਇਆ ਕਿ ਖਾਲਸਾ ਕੌਣ ਹੈ, ਖਾਲਸੇ ਦੀ ਮਤਲਬ ਬਾਅਦ ਦੇ ਵਿੱਚ ਜਿਹੜੀ ਉਹ ਗਿਆਨੀ ਗਿਆਨ ਸਿੰਘ ਉਹਨਾਂ ਨੇ ਵੀ ਖਾਲਸਾ ਸੋਈ ਜੋ ਕਰੇ ਨਿਤ ਜੰਗ, ਉਹ ਗੁਰੂ ਸਾਹਿਬ ਦੇ ਬਚਨ ਨਹੀਂ ਹਨ, ਇਹ ਨਹੀਂ ਵੀ ਅਸੀਂ ਆਪਸ ਵਿੱਚ ਹੀ ਲੜੀ ਜਾਣਾ, ਮਤਲਬ ਇੱਦਾਂ ਦਾ ਨਹੀਂ ਮਸਲਾ ਹੈ ਉਹ। ਖਾਲਸੇ ਦੀ ਤਾਂ ਡੈਫੀਨੇਸ਼ਨ ਹੈ ਕਿ ਜਿਹੜਾ ਸਪਿਰਚੁਅਲੀ ਪਿਓਰ ਹੈ, ਭਾਈ ਨੰਦ ਲਾਲ ਹੈ ਜਿਹੜਾ, ਜਿਹਦੇ 'ਤੇ ਅਸੀਂ ਕਹਿ ਰਹੇ ਹਾਂ ਕਿ ਮਰਿਆਦਾ ਉਹਦੇ ਸਾਹਮਣੇ ਪੜੀ, ਭਾਈ ਨੰਦ ਲਾਲ ਨੇ ਤਾਂ ਅੰਮ੍ਰਿਤ ਨਹੀਂ ਸੀ ਛਕਿਆ, ਗੁਰੂ ਸਾਹਿਬ ਨੇ ਸਾਰਿਆਂ ਨੂੰ ਅੰਮ੍ਰਿਤ ਵੀ ਨਹੀਂ ਛਕਾਇਆ, ਜਿਹੜਾ ਇਹ ਕਿ ਖਾਲਸਾ ਮੇਰਾ ਰੂਪ ਹੈ ਖਾਸ, ਇਹਦਾ ਮਤਲਬ ਆਮ ਰੂਪ ਵੀ ਸੀਗੇ, ਨਿਰਮਲਿਆਂ ਨੂੰ ਉੱਥੇ ਵੀ ਭੇਜਿਆ ਸੀ ਗੁਰੂ ਸਾਹਿਬ ਨੇ, ਔਰ ਜੋ ਸਾਡੇ ਗ੍ਰੰਥ ਸਾਹਿਬ ਜਾਂ ਜੋ ਵੀ ਅਸੀਂ ਹੁਣ ਜਿਹੜੀ ਚੱਲ ਰਹੇ ਹਾਂ, ਜਿਹੜਾ ਇਹ ਨਿਰਮਲਿਆਂ ਨੇ ਸੰਭਾਲਿਆ ਬਹੁਤ ਦੇਰ, ਜਿਹੜਾ ਅਕਾਦਮਿਕ ਹਿੱਸਾ ਸੀਗਾ ਸਿੱਖੀ ਦਾ, ਔਰ ਨਿਰਮਲਿਆਂ ਦੇ ਤੁਸੀਂ ਹਰਿਦੁਆਰ ਸਾਹਿਬ ਜਾ ਕੇ ਦੇਖੋ। ਡਾਕਟਰ ਸਾਹਿਬ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ ਹੈਗੇ ਵੀ ਕੁਛ ਚੇਂਜ ਵੀ ਹੋਈਆਂ ਨੇ, ਕਾਫੀ ਗੱਲਾਂ ਚੇਂਜ ਹੋਈਆਂ ਨਹੀਂ, ਸਾਡੇ ਸਮੱਸਿਆ ਪਤਾ ਕੀ ਹੈ, ਸਾਡੇ ਸਮੱਸਿਆ ਇਹ ਹੋਈ ਅਸਲ ਦੇ ਵਿੱਚ ਜਿਹਨੂੰ ਅਸੀਂ ਮੰਨਣ ਨੂੰ ਕੋਈ ਵੀ ਤਿਆਰ ਨਹੀਂ ਹੈਗਾ, ਅਸੀਂ ਸਿੱਖੀ ਨੂੰ ਜੱਟਵਾਦ ਬਣਾ ਲਿਆ, ਜੱਟਵਾਦ ਹੈ ਜਿਹੜਾ ਉਹ ਹੋਮੇ ਗ੍ਰਸਤ ਇੱਕ ਕਬੀਲਾਈ ਭਾਵਨਾ ਹੈ ਉਹ, ਕਿ ਸਾਡੀ ਡੋਮੀਨੈਂਸ ਹੋਣੀ ਚਾਹੀਦੀ ਹੈ, ਹੋਰ ਸਾਡੇ ਸਾਹਮਣੇ ਕੋਈ ਖੰਘਣਾ ਨਹੀਂ ਚਾਹੀਦਾ। ਇਸ ਕਰਕੇ ਗੁਰਦੁਆਰਾ ਸਾਹਿਬ ਅਲੱਗ ਅਲੱਗ, ਜੱਟਵਾਦ ਦੀ ਰਾਈਜ਼ ਦੇ ਨਾਲ ਸਾਡੇ ਖੱਤਰੀ ਵੀ ਪਾਸੇ ਨਿਕਲੇ, ਸਿੰਘ ਸਭਾ ਗੁਰਦੁਆਰੇ ਅਲੈਦਾ ਹੋਏ, ਉਹਦੇ ਨਾਲ ਸਾਡੇ ਰਾਮਗੜੀਏ ਵੀ ਨਿਕਲੇ, ਉਹਨਾਂ ਦੇ ਅਲੈਦਾ ਹੋਏ, ਉਹਦੇ ਨਾਲ ਸਾਡੇ ਰਵਿਦਾਸੀਏ ਵੀ ਨਿਕਲੇ, ਗੁਰੂਆਂ ਨੇ ਤਾਂ ਉਹਨਾਂ ਨੂੰ ਆਪਣੇ ਬਰਾਬਰ ਦਾ ਦਰਜਾ ਦੇ ਕੇ ਗ੍ਰੰਥ ਸਾਹਿਬ 'ਚ ਬਿਠਾਇਆ ਹੋਇਆ, ਅਸੀਂ ਰਵਿਦਾਸੀਏ ਕਹਿੰਦੇ ਹਾਂ, ਔਰ ਸਾਰੀ ਦੁਨੀਆ 'ਚ ਕਿਤੇ ਚਲੇ ਜਾਓ ਤੁਸੀਂ, ਉੱਥੇ ਸਾਰੀਆਂ ਜਾਤਾਂ ਨੇ ਆਪਣੇ ਆਪਣੇ ਬਣਾਏ ਹੋਏ ਨੇ, ਇਹ ਤਾਂ ਗੁਰੂ ਦੀ ਸਿੱਖਿਆ ਨਹੀਂ ਹੈ, ਇਹ ਕੌਣ ਕਰਦਾ, ਕੌਣ ਇਹ ਕਮੇਟੀਆਂ ਬਣਾਉਂਦਾ, ਸੋ ਇਹ ਗੋਲਕ ਬਣਾਉਂਦੀ ਹੈ। ਇਹ ਜਦੋਂ ਪ੍ਰੋਪਰਟੀ ਆ ਗਈ ਤਾਂ ਪ੍ਰੋਪਰਟੀ ਡੀਲਰ ਆ ਗਏ, ਇਹ ਪ੍ਰੋਪਰਟੀ ਡੀਲਰਾਂ ਦਾ ਧਰਮ ਨਹੀਂ ਹੈ ਇਹ ਅਸਲ ਦੇ ਵਿੱਚ, ਇਹ ਮਲਕ ਭਾਗੋ ਦਾ ਧਰਮ ਨਹੀਂ ਹੈ, ਇਹ ਲਾਲੋਆਂ ਦਾ ਹੈ, ਲਾਲੋਆਂ ਨੂੰ ਅਸੀਂ ਮਾਰਿਆ ਕੱਢ ਕੇ, ਬਿਲਕੁਲ ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਕੌਣ ਨੇ, ਮਤਲਬ ਇਹਨਾਂ ਨੂੰ ਗੁਰਦੁਆਰੇ 'ਚ ਨਹੀਂ ਸੀ ਵੜਨ ਦਿੰਦੇ, ਸੋ ਇਹ ਸੁਧਾਰ ਤਾਂ ਇਹ ਹੋਊਗਾ ਜਦ ਵੀ ਹੋਊਗਾ, ਕਿਤੇ ਪਰਮਾਤਮਾ ਦੀ ਕਿਰਪਾ ਜ਼ਰੂਰ ਹੋਊਗੀ, ਪਰ ਜਿਹਦੀ ਭਾਵਨਾ ਜੁੜੀ ਹੋਈ ਹੈ ਉਹਨਾਂ ਨੂੰ ਇੰਨਾ ਕੁ ਜ਼ਰੂਰ ਸਮਝ ਲੈਣਾ ਚਾਹੀਦਾ ਹੈ ਕਿ ਭਾਈ ਸਾਡੇ ਤੋਂ ਵਧੀਆ ਜੇ ਸਿੱਖ ਹੋਣਗੇ ਤਾਂ ਸਿੱਖੀ ਬਚੂਗੀ, ਸਾਡੇ ਤੋਂ ਵਧੀਆ ਜੇ ਸਮਾਜ ਦੇ ਲੋਕ ਆਉਣਗੇ ਤਾਂ ਸਮਾਜ ਬਚੂਗਾ, ਸਾਡੇ ਤੋਂ ਵਧੀਆ ਜੇ ਸਿਆਸਤ ਦੇ ਵਿੱਚ ਬੰਦੇ ਆਉਣਗੇ, ਪਬਲਿਕ ਲਾਈਫ 'ਚ ਆਉਣਗੇ ਤਾਂ ਇਹ ਬਚੂਗੀ, ਅਦਰਵਾਈਜ਼ ਇਹ ਥੱਲੇ ਜਾ ਰਹੀ ਹੈ। ਬਿਲਕੁਲ, ਪਰ ਲੋਕਾਂ ਨੂੰ ਸਮਝਣ ਦੀ ਡਾਕਟਰ ਸਾਹਿਬ ਬਹੁਤ ਲੋੜ ਹੈ। ਦੇਖੋ ਸੰਗਤ ਅਤੇ ਭੀੜ ਦਾ, ਸੰਗਤ ਅਤੇ ਭੀੜ ਦਾ ਫਰਕ ਇਹ ਹੁੰਦਾ ਹੈ ਕਿ ਭੀੜ ਅਚੇਤ ਹੁੰਦੀ ਹੈ, ਸੁੱਤੀ ਪਈ ਹੁੰਦੀ ਹੈ, ਅਕਲ ਰਹਿਤ ਹੁੰਦੀ ਹੈ, ਸੰਗਤ ਹੈ ਜਿਹੜੀ ਚੇਤਨ ਹੁੰਦੀ ਹੈ,
ਸੂਝਵਾਨ ਹੁੰਦੀ ਹੈ ਉਹ ਉਹਦੇ 'ਚ ਨੈਗੇਟਿਵਿਟੀ ਖੜ ਹੀ ਨਹੀਂ ਸਕਦੀ, ਇੱਕ ਬੰਦੇ ਦੀ ਨੈਗੇਟਿਵਿਟੀ ਵੀ ਉਹ 'ਚ ਖਤਮ ਹੋ ਜਾਂਦੀ ਹੈ। ਖਤਮ ਹੋ ਜਾਂਦੀ ਹੈ ਜੀ, ਬਿਲਕੁਲ। ਸੋ ਡਾਕਟਰ ਸਾਹਿਬ ਸ਼ੁਕਰੀਆ। ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਡਾਕਟਰ ਰਵਿੰਦਰ ਸਿੰਘ ਪੱਟੀ। ਡਾਕਟਰ ਸਾਹਿਬ ਦੇ ਨਾਲ ਅਸੀਂ ਪੰਜਾਬ ਦੇ ਹਾਲਾਤਾਂ 'ਤੇ ਚਰਚਾ ਕੀਤੀ, ਕਿਉਂਕਿ ਚਰਚਾ ਕਰਨੀ ਬੜੀ ਜ਼ਰੂਰੀ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਬੜੀ ਜ਼ਰੂਰੀ। ਤੁਸੀਂ ਦੇਸ਼ਾਂ ਵਿਦੇਸ਼ਾਂ ਤੋਂ ਸਾਡੇ ਨਾਲ ਜੁੜਦੇ ਹੋ, ਪ੍ਰੋਗਰਾਮ ਦੇਖਦੇ ਹੋ, ਕਿਉਂਕਿ ਅੱਜ ਕੱਲ੍ਹ ਤਾਂ ਆਹ ਵੀ ਗੱਲ ਚੱਲਦੀ ਹੈ ਕਿ NRI ਭਾਈਚਾਰਾ ਜਿਹੜਾ ਹੈਗਾ ਫੋਨ ਕਰਕੇ ਪੁੱਛਦਾ ਕਿ ਅਸੀਂ ਇਸ ਵਾਰ ਪੰਜਾਬ ਦੇ ਵਿੱਚ ਆਉਣਾ, ਕੀ ਹਾਲਾਤ ਠੀਕ ਨੇ। ਯਾਨੀ ਕਿ ਇੱਥੋਂ ਤੱਕ ਇੱਕ ਪੰਜਾਬ ਦੀ ਜਿਹੜੀ ਆਬੋ ਹਵਾ ਸਿਆਸੀ ਤੌਰ 'ਤੇ ਬਦਨਾਮੀ ਵਾਲੀ ਜਾਂ ਧਾਰਮਿਕ ਤੌਰ 'ਤੇ ਉੱਥੋਂ ਤੱਕ ਚੱਲੀ ਗਈ ਕਿ ਲੋਕ ਆਪਣੇ ਹੀ ਇਸ ਖੇਤਰ ਦੇ ਵਿੱਚ ਆਉਣ ਤੋਂ ਹੁਣ ਡਰਦੇ ਨੇ। ਸੋ ਇਸੇ ਵਿਸ਼ੇ 'ਤੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਹਰ ਵਾਰ ਦੀ ਤਰ੍ਹਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ, ਅਤੇ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਲੋਕਾਂ ਨੂੰ ਪੰਜਾਬੀ। ਧੰਨਵਾਦ।